हाँ जी, हुण आपां शुरू करदे हैं सोहण सिंह सीतल। सोहण सिंह सीतल दा जिहड़ा समां है वह 1909 तो लैके 2000 है भाई। और यह की है, यथार्थवादी नावलकार है। यह जिहड़ा बंदा सीगा ढाडी सी भाई, जिवें जिहड़े लोग गुरद्वारे गए होने हैं उन्होंने जरूर वह ढाडी दीआं वारां सुणियां होणियां बई। तो यह बंदा ढाडी सीगा, माझे का जंपल सीगा बई, और वारकार सीगा। वारकार वारा गाया करता सी, वारा लिखिया करता सीगा, ठीक है, और ढाडी सी बई। ढाडी जत्थे वाले आंदे है बई, बड़े जोशीले वारा गाते हैगे है, तुसी सुनिया होना मोरां वाली नूं या होर भी। इस तरीके नाल यह बंदा भी की सीगा, ढाडी सीगा बई, वारकार सीगा, वार गायक सीगा, उनके रूप में मशहूर सीगा। ये फिर उस तो बाद इन्हें की किया, नावल लिखने चालू करती, नावल लिखने चालू करते। ऐ नावल लिखा इच इचो गिल नहर तक, सुन्ना आलना। इस तरीके से नावल लिखे तो इन्हें चंगा रिस्पोंस मिलिया भाई। सभ्य सांझी वाल सदाइन आ है ना भाई, सभ्य सांझी वाल सदाइन है भाई, ओ कर देंगे सही, ठीक है भाई। होर भी कोई होवे देख लियो। ते एक ही बंदा सीगा, वारकार सीगा, वारकार वारा लिखता सीगा, वार गायक भी सीगा भाई, वार गायक भी सी। मशहूर होण दे नाल नाल एक यथार्थवादी नावलकार भी सीगा। मुढ़ले जीवन दियां जिहड़ियां रचनावां सी रोमांटिक बरतांत सी, रोमांटिक बरतांत वालियां रचनावां ने मुढ़ले दौर च इहने लिखियां, और बाद च इहने की लिखिया कि यथार्थवादी धारा दे नाल इह जुड़ गया। मुढ़ली रचनावां जरूर रोमांटिक सी, परंतु बाद च यथार्थवादी धारा नाल इह जुड़ गया। यह पहला नावलकार है जिसने माझे दे पेंडू जीवन नाल संबंधित वक् वक् विषयां ते विषयां नूं पेश किया है। यह कहिंदा गुरपाल संधू ने आ गल कही है भाई, गुरपाल संधू के अनुसार है जे ये नावलकार। हाँ, ये माझे दे पेंडू जंपल नाल संबंधित है। माझे दे पेंडू जिहड़ा इत्थे माझा शब्द लिखते हैं भाई, माझे दे पेंडू जीवन की पेशकारी है जो इहदे नावलों विच हैगी है भाई। पेंडू जीवन की पेशकारी एक बनी जी गल है भाई, जिहड़ा माझे दा होगा वह माझे वाली जिहड़े जीवन शैली की पेशकारी करेगा, जिहड़ा मलवई होगा मलवई का आपां ध्यान रखना है किहड़ा नावलकार माझे वाला है, किहड़ा नावलकार मलवई वाला है, किहड़ा नावलकार किस तो संबंधित है, लहिंदे पंजाब का है। इस चीज़ों आपां ध्यान दे विच रखना है, पुछ लिया जाता है, क्योंकि जदों दी भाषा शैली पुछो, उनका रहतल पुछो नावल का, तो उत्थे आऊगा। तो इंदी जिहड़ी भाषा भी होगी तो किहड़ी होगी, माझी होगी, केंद्रीय पंजाबी होगी भाई। इतों आप एक ही चीज़ तो आपको पता लग गया बई इस बंदे की है कि माझे का बंदा है, तो इनकी जी भाषा की होगी केंद्रीय पंजाबी होगी, उनके माझे का जोड़ा प्रभाव है, माझे माझी तो केंद्रीय पंजाबी है, तो माझी इनकी भाषा होगी बई केंद्रीय पंजाबी इनकी होगी भाषा, और इनके नावलों के अंदर भी जोड़ा माझे का पेंडू जोड़ा हैगा है उस दे बारे होएगी बई, माझे के पेंडू जीवन की पेशकारी इस दे अंदर होएगी। हुण की है इस दे जेड़े है नावल, नावल इंदे किहड़े किहड़े ने, नावल इंदा है इचो गिल नहर तक, इचो गिल नहर तक, सुन्ना आलना, सुन्ना आलना, मुल दा मास, मुल दा मास, पतवंते कातल, पतवंते कातल, विजोगण, दीवे दी लो, बदला, अन्नी सुंदरता, जंग ते अमन, तूता वाला खूह, जुग बदल गया, जुग बदल गया, काले परछावे, प्रीत ते पैशा, प्रीत की रूप, धरती दे देवते, धरती दी बेटी, हिमालया दे राखे, हिमालया दे राखे बई। फिर उस तो बाद महाराणी जिंदा,
ਮਹਾਰਾਜਾ ਦਲੀਪ ਸਿੰਘ ਸੱਭੇ ਸਾਂਝੀਵਾਲ ਸਦਾਇਨ, ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਸੱਭੇ ਸਾਂਝੀਵਾਲ ਸਦਾਇਨ, ਜਵਾਲਾਮੁਖੀ, ਸੁਰਗ ਸਵੇਰਾ, ਇਹ ਵੀ ਇਹਦੇ ਨਾਵਲ ਨੇ। ਨਾਵਲਾਂ ਨੂੰ ਮੈਂ ਇੱਕ ਵਾਰ ਹੋਰ ਰਿਵੀਜ਼ਨ ਕਰ ਦੇਣਾ ਬਈ। ਇੱਚੋ ਗਿੱਲ ਨਹਿਰ ਤੱਕ, ਸੁੰਨਾ ਆਲਣਾ, ਮੁੱਲ ਦਾ ਮਾਸ, ਪਤਵੰਤੇ ਕਾਤਲ, ਵਿਜੋਗਣ, ਦੀਵੇ ਦੀ ਲੋ, ਬਦਲਾ, ਅੰਨੀ ਸੁੰਦਰਤਾ, ਜੰਗ ਜਾਂ ਅਮਨ, ਤੂਤਾਂ ਵਾਲਾ ਖੂਹ, ਜੁੱਗ ਬਦਲ ਗਿਆ, ਕਾਲੇ ਪਰਛਾਵੇਂ, ਪ੍ਰੀਤ ਤੇ ਪੈਸਾ, ਧਰਤੀ ਤੇ ਦੇਵਤੇ, ਪ੍ਰੀਤ ਕੀ ਰੂਪ, ਧਰਤੀ ਦੀ ਬੇਟੀ, ਮਹਾਰਾਣੀ ਜਿੰਦਾ, ਮਹਾਰਾਜਾ ਦਲੀਪ ਸਿੰਘ, ਹਿਮਾਲਿਆ ਦੇ ਰਾਖੇ, ਸੱਭੇ ਸਾਂਝੀਵਾਲ ਸਦਾਇਨ ਤੇ ਜਵਾਲਾਮੁਖੀ। ਤੇ ਜਵਾਲਾਮੁਖੀ ਇਹਦੇ ਕਹਾਣੀ ਸੰਗ੍ਰਹਿ ਵੀ ਹੈ ਬਈ। ਕਹਾਣੀ ਸੰਗ੍ਰਹਿ ਹੈ ਕਦਰਾਂ ਬਦਲ ਗਈਆਂ, ਜਿਹੜੇ ਕਦਰਾਂ ਕੀਮਤਾਂ ਨੇ ਬਦਲ ਗਈਆਂ ਤੇ ਅੰਤਰਜਾਮੀ। ਲਓ ਜੀ ਇਹਦੇ ਹੈ ਕਹਾਣੀ ਸੰਗ੍ਰਹਿ। ਕਹਾਣੀ ਸੰਗ੍ਰਹਿ ਇਹਦੇ ਕਦਰਾਂ ਬਦਲ ਗਈਆਂ, ਕਦਰਾਂ ਬਦਲ ਗਈਆਂ ਤੇ ਅੰਤਰਜਾਮੀ। ਤੇ ਜਿਹੜਾ ਨਾਵਲਕਾਰ ਹੈਗਾ ਤੇ ਬਈ, ਜਿਹੜਾ ਗਲਪ ਦੇ ਅੰਦਰ ਦੋ ਚੀਜ਼ਾਂ ਆਉਂਦੀਆਂ, ਇੱਕ ਤਾਂ ਨਾਵਲ ਆਉਂਦੀ ਹੈ, ਇੱਕ ਕਹਾਣੀ ਆਉਂਦੀ ਹੈ, ਤਾਂ ਇਹ ਲਗਭਗ 99% ਜਿਹੜਾ ਬੰਦਾ ਨਾਵਲ ਲਿਖੇਗਾ ਉਹ ਕਹਾਣੀ ਵੀ, ਉਹਦਾ ਕੋਈ ਨਾ ਕੋਈ ਕਹਾਣੀ ਸੰਗ੍ਰਹਿ ਵੀ ਹੋਵੇਗਾ ਬਈ, ਆਹ ਧਿਆਨ ਰੱਖਣਾ। ਗਾਇਕ ਹੈਗਾ ਸ਼੍ਰੋਮਣੀ ਢਾਡੀ ਹੈਗਾ, ਗੀਤਕਾਰ ਹੈ, ਕਿਉਂਕਿ ਢਾਡੀ ਹੈ ਜਿਹੜੇ, ਦੇਖੋ ਢਾਡੀ ਤੁਸੀਂ ਸੁਣੇ ਹੋਣੇ ਹੈ, ਉਹ ਗੀਤ ਵੀ ਗਾ ਲੈਂਦੇ ਹੈ, ਜਿਹਨੇ ਬਈ ਢਾਡੀ ਰਾਗ ਦੇ ਵਿੱਚੋਂ ਗਾਤਾ, ਢਾਡੀ ਦੀਆਂ ਵਾਰਾਂ ਹੀ ਗਾਤੀਆਂ, ਉਹ ਗੀਤ ਵੀ ਗਾ ਸਕਦਾ। ਇਹ ਕੀ ਹੈ, ਗਾਇਕ ਵੀ ਹੈ, ਸ਼੍ਰੋਮਣੀ ਢਾਡੀ ਵੀ ਹੈ, ਗੀਤਕਾਰ ਵੀ ਹੈ, ਗਲਪਕਾਰ ਵੀ ਹੈ। ਗਲਪਕਾਰ ਕਿਉਂ, ਇਹਨੇ ਨਾਵਲ ਵੀ ਲਿਖੇ ਹੈ ਤੇ ਕਹਾਣੀ ਵੀ ਲਿਖੀ ਹੈ, ਤਾਂ ਗਲਪ ਦੇ ਦੋਨੋਂ ਰੂਪ ਲਿਖਤੇ ਤਾਂ ਗਲਪਕਾਰ ਵੀ ਹੋ ਗਿਆ। ਔਰ ਇਹਨੇ ਕੀ ਕੀਤਾ, ਇਤਿਹਾਸਕ ਬਿਰਤਾਂਤ ਵੀ ਰਚਿਆ। ਆਹ ਇਤਿਹਾਸਕ ਬਿਰਤਾਂਤ ਹੈ, ਕਿਹਦੇ ਵਿੱਚ ਹੈ, ਮਹਾਰਾਣੀ ਜਿੰਦਾ ਦੇ ਅੰਦਰ, ਮਹਾਰਾਜਾ ਦਲੀਪ ਸਿੰਘ ਦੇ ਅੰਦਰ ਇਤਿਹਾਸਕ ਬਿਰਤਾਂਤ ਦੀ ਪੇਸ਼ਕਾਰੀ ਕੀਤੀ ਹੈ, ਤੇ ਵਾਰਕਾਰ ਵੀ ਹੈ, ਵਾਰਕਾਰ ਆਪਾਂ ਦੱਸਿਆ ਹੋਇਆ। ਇੰਨੀਆਂ ਇਹਦੇ ਅੰਦਰ ਖਾਸੀਅਤਾਂ ਹੈ ਬਈ, ਸੋਹਣ ਸਿੰਘ ਸੀਤਲ ਦੇ ਅੰਦਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਸ਼੍ਰੋਮਣੀ ਢਾਡੀ ਪੁਰਸਕਾਰ ਦਿੱਤਾ ਹੈ। ਚੰਗਾ ਢਾਡੀ ਸੀ ਬਈ, ਸ਼੍ਰੋਮਣੀ ਢਾਡੀ ਪੁਰਸਕਾਰ ਇਹਨੂੰ ਮਿਲਿਆ। ਹੋਰ ਭਾਸ਼ਾ ਵਿਭਾਗ ਪੰਜਾਬ ਵੱਲੋਂ, ਜਿਹੜਾ ਭਾਸ਼ਾ ਵਿਭਾਗ ਪੰਜਾਬ ਦਾ ਹੈ, ਉਹਦੇ ਵੱਲੋਂ ਇਸ ਨੂੰ ਕਾਲੇ ਪਰਛਾਵੇਂ ਨਾਵਲ ਲਈ ਪੁਰਸਕਾਰ ਮਿਲਿਆ। ਜਿਹੜਾ ਕਾਲਾ ਪਰਛਾਵਾਂ ਨਾਵਲ ਸੀਗਾ ਉਹ ਹੈ ਪੁਰਸਕ੍ਰਿਤ ਹੈ ਇਸਦਾ, ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ। ਹੋਰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਹੈ, ਜੁੱਗ ਬਦਲ ਗਿਆ, ਜੁੱਗ ਬਦਲ ਗਿਆ ਹੈ, ਉਸ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਇਸਨੂੰ ਮਿਲਿਆ ਹੈ ਭਾਈ। ਲਓ ਜੀ ਹੁਣ ਇਹਦੇ ਨਾਵਲਾਂ ਦੀ ਗੱਲ ਕਰਦੇ ਹਾਂ, ਕਿਉਂਕਿ ਇਹ ਆਪਣੇ ਲਿਖਤ 'ਚ ਨਹੀਂ ਹੈ, ਤਾਂ ਇਹਦੇ ਇੱਕ ਦੋ ਜਿਹੜੇ ਪੋਪੂਲਰ ਨਾਵਲ ਹੈ ਉਹ ਆਪਾਂ ਕਰ ਲੈਂਦੇ ਹਾਂ ਭਾਈ। ਜਿਹੜਾ ਬੰਦਾ ਆਪਣਾ, ਕਿਉਂਕਿ ਇਸ ਵਿੱਚ ਆਪਣੇ ਲਿਖਿਆ ਹੋਇਆ ਬਈ ਨਾਵਲ ਦਾ ਇਤਿਹਾਸ, ਤੇ ਕਈਆਂ ਉਸ ਇਤਿਹਾਸ ਦੇ ਅੰਦਰ ਜਿਹੜੇ ਪੋਪੂਲਰ ਪੋਪੂਲਰ ਨਾਵਲਕਾਰ ਹੈ ਉਹਨਾਂ ਬਾਰੇ ਗੱਲ ਛੇੜਨੀ ਬਣਦੀ ਹੈਗੀ ਹੈ, ਔਰ ਉਹਨਾਂ ਦੇ ਜਿਹੜੇ ਪੋਪੂਲਰ ਨਾਵਲ ਹੈ ਉਹਨਾਂ ਬਾਰੇ ਵੀ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਤਾਂ ਹੁਣ ਗੱਲ ਕਰਦੇ ਹਾਂ ਇਹਦਾ, ਜਿਹੜਾ ਭਾਰਤੀ ਸਾਹਿਤ ਅਕਾਦਮੀ ਜੇਤੂ ਪੁਰਸਕਾਰ ਨਾਵਲ ਹੈ ਉਹਦੇ ਵਿਸ਼ਾ ਵਸਤੂ ਦੇ ਉੱਤੇ ਗੱਲ ਕਰਦੇ ਹਾਂ, ਜੁੱਗ ਬਦਲ ਗਿਆ। ਲਓ ਜੀ, ਜੁੱਗ ਬਦਲ ਗਿਆ, ਯੁੱਗ ਬਦਲ ਗਿਆ 1974, ਪਹਿਲਾਂ ਯਾਦ ਕਰਨਾ ਰਹਿਣ ਦਿਓ। ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਜੇਤੂ ਨਾਵਲ ਹੈ ਭਈਆ, ਇਸ ਨਾਵਲ ਨੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਜਿੱਤਿਆ ਹੈ, ਔਰ ਜਿਹੜਾ ਕਾਲੇ ਪਰਛਾਵੇਂ ਹੈ ਉਸ ਨੇ ਭਾਸ਼ਾ ਵਿਭਾਗ ਵੱਲੋਂ। ਹੁਣ ਕੀ ਹੈ ਕਿ ਯੁੱਗ ਬਦਲ ਗਿਆ, ਅੱਜ ਕੀ ਹੈ, ਬਦਲਦੀ ਸਮਾਜਿਕ ਵਿਵਸਥਾ ਤੇ ਨਵੇਂ ਨਿਜ਼ਾਮ ਦੇ ਫਲਸਰੂਪ ਪੈਦਾ ਹੋਣ ਵਾਲੀਆਂ ਸਥਿਤੀਆਂ ਦੀ ਪੇਸ਼ਕਾਰੀ ਹੈ। ਯੁੱਗ ਬਦਲ ਗਿਆ ਬਈ,
जमाना है बदल गया, परिस्थितियां बदल गई ने, परिस्थितियां बदल गई हूँ, जेड़े है नजायज शरीरक संबंध ने जेड़े वो बन रहे ने, नजायज औलाद औरत दे भोगे जाने दे वर्तारे नू साडे सभ्याचार दे संबंधा दे अधीन पेशकारी, जातिगत समस्यावां दी पेशकारी इहदे अंदर कीती गई है। युग बदल गया, सिस्टम है जेड़ा वो बदल चुकिया है। पहले वाले टाइम भी देखो, पहले वाले टाइम भी की कहिंदे आ बलात्कार वगैरह होया करदे सीगे या कुछ भी है, जां छेड़खां नहीं होया करदियां सी, परंतु वो सामने नहीं आ पांदियां सी। हुण की है सोशल मीडिया है, सोशल मीडिया मिनट च की कहिंदे आ कि थोड़ी उन्नी की कीती नहीं कि सोशल मीडिया च आ गया, छोटी तो छोटी गल भी आपां नूं पता लग गई है। ते उस तो बाद जिहड़ी पहले वालियां कदरां कीमतां सीगियां उहदे विच बदलाव आया। इस नावल दे अंदर जिहड़ा शीतल है वह दसना चाहता है कि युग हुण थोड़ा बदल गया है। यह बदलती समाजिक व्यवस्था, नवे निजाम दे फलस्वरूप पैदा होने वाली जिहड़ियां स्थितियां है उनकी पेशकारी की है। इहदे विच नजायज शारीरिक संबंधा बारे दस्सिया है, नजायज औलाद बारे, औरत की भोगे जाण जी जिहड़ा सभ्याचार सीगा उनकी भी पेशकारी की है, भाई औरत भोगे जाण वाली वस्तु है इस तो संबंधित उन्हें पेशकारी की है। हुण युग बदल गया, हुण ही जां नहीं है औरत भोगे जाण वाली वस्तु नहीं रही हो, इस संबंधी इन्हें दसिया है। और यह जिहड़ा नावल है उसका तूता वाला खूह जिहड़ा नावल है उसका अगला भाग है, तूता वाला खूह इसका अगला भाग है भाई, तूता वाले खूह का अगला भाग है, जो तूता वाले खूह नावल का अगला भाग है वह है युग बदल गया नावल है। हुण तूतां वाले खूह दे विच इहने की पेशकारी की है बई, तूतां वाले खूह दे अंदर इहने पेशकारी की है देश वंड दे वरतारे बारे, उहदे समूहक दुखांत बारे। तूतां वाले खूह च की है देश वंड दा वरतारा, ते दुखांत। हुण तूतां वाले खूह की कहानी की सी, तूतां वाले खूह दे नावल की कहानी आ है कि देश वंड होगी, वह भाणा सारा वरत गया भाई देश वंड वाला, और लोगों ने जो दुख भोगया उनकी जिहड़ी दास्तां है इस दे अंदर है तूतां वाले खूह दे अंदर। हुण इहदा अगला भाग है युग बदल गया, हुण देश आजाद हो चुके हैं, आजाद देश के दे अंदर लोग ने जो वो महसूस कर रहे थे कि सानूं बहुत वड्डी आजादी है जिहड़ी वो मिल चुकी है। हुण युग बदल गया, पहला युग अलग सी भाई, ਤਾਂ ਇਸ ਕਾਰਨ ਤੁੱਤਾਂ ਵਾਲੇ ਖੂਹ 'ਚ ਦੇਸ਼ ਵੰਡ ਤੋਂ ਸੰਬੰਧਿਤ ਉੱਥੋਂ ਜੋ ਲੋਕਾਂ ਨੇ ਹੰਡਾਇਆ, ਜੋ ਲੋਕਾਂ ਨੇ ਦੁੱਖ ਭੋਗੇ, ਉਹਨਾਂ ਦੀ ਗੱਲ ਕੀਤੀ ਹੈ ਤੁੱਤਾਂ ਵਾਲੇ ਖੂਹ ਦੇ ਅੰਦਰ। ਪਰ ਉਸਦਾ ਅਗਲਾ ਭਾਗ ਯੁੱਗ ਬਦਲ ਗਿਆ, ਹੁਣ ਦੇਸ਼ ਆਜ਼ਾਦ ਹੋ ਗਿਆ, ਉਸ ਬਦਲਦੀ ਸਮਾਜਿਕ ਵਿਵਸਥਾ ਦੇ ਅੰਦਰ ਨਵੇਂ ਨਿਜ਼ਾਮ ਜਿਹੜੇ ਆਏ, ਹੋਰ ਨਵੀਆਂ ਸਥਿਤੀਆਂ ਜਿਹੜੀਆਂ ਪੈਦਾ ਹੋਈਆਂ ਉਹਦੀ ਪੇਸ਼ਕਾਰੀ ਹੈ ਯੁੱਗ ਬਦਲ ਗਿਆ ਦੇ ਅੰਦਰ। ਤਾਂ ਇੱਥੋਂ ਆਪਾਂ ਨੂੰ ਪਤਾ ਲੱਗਿਆ ਬਈ ਆਹ ਜਿਹੜਾ ਨਾਵਲ ਹੈ ਇਸ ਦਾ ਅਗਲਾ ਭਾਗ ਆ ਹੈ। ਹੁਣ ਦਾ ਇੱਕ ਹੋਰ ਪੋਪੂਲਰ ਨਾਵਲ ਹੈ ਬਈ ਜੰਗ ਜਾਂ ਅਮਨ, ਜੰਗ ਜਾਂ ਅਮਨ, ਜਾਂ ਤਾਂ ਜੰਗ ਹੋਵੇ ਜਾਂ ਫਿਰ ਕੀ ਹੋਵੇ ਅਮਨ ਹੋਵੇ, ਸ਼ਾਂਤੀ ਹੋਵੇ ਬਈ, ਅਮਨ ਹੋਵੇ ਸ਼ਾਂਤੀ ਹੋਵੇ, ਇਸ ਬਾਰੇ ਗੱਲ। ਜਿਹੜਾ ਜੰਗ ਜਾਂ ਅਮਨ ਹੈ ਇਹ ਛੋਟੀ ਕਿਸਾਨੀ ਜਿਹੜੀ ਕਿ ਕਰਜ਼ ਥੱਲੇ ਦੱਬੀ ਹੋਈ ਹੈ ਉਹਦੀਆਂ ਐਤ੍ਰਿਪਤ ਸਥਾਨਕ ਸਮੱਸਿਆਵਾਂ ਅਤੇ ਮਜ਼ਬੂਰੀਆਂ ਦੇ ਦ੍ਰਿਸ਼ ਨੂੰ ਚਿਤਰਿਆ ਹੈ ਇਸ ਦੇ ਅੰਦਰ। ਛੋਟਾ ਕਿਸਾਨ ਹੈ ਉਹ ਵਿਚਾਰਾ ਕੀ ਹੈ ਕਰਜ਼ੇ ਦੱਬ ਜਾਂਦਾ ਹੈਗਾ, ਕਿਉਂਕਿ ਉਹਦੇ ਕੋਲ ਜ਼ਮੀਨ ਥੋੜ੍ਹੀ ਹੈ, ਖਰਚੇ ਉਹਦੇ ਜ਼ਿਆਦਾ, ਪਾਰ ਨਹੀਂ ਪੈ ਰਹੀ। ਉਸ ਛੋਟੀ ਕਿਸਾਨੀ ਦੇ ਕਰਜ਼ ਅਤੇ ਐਤ੍ਰਿਪਤੀ ਦੀ ਜਿਹੜੀ ਸਥਾਨਕ ਸਮੱਸਿਆ ਅਤੇ ਮਜ਼ਬੂਰੀਆਂ ਉਸ ਦੇ ਦ੍ਰਿਸ਼ ਨੂੰ ਚਿਤਰਿਆ ਗਿਆ ਹੈ ਜੰਗ ਜਾਂ ਅਮਨ ਦੇ ਅੰਦਰ। ਅੰਗਰੇਜ਼ੀ ਸਮਰਾਜੀ ਦੌਰ 'ਚ ਗੁਲਾਮ ਦੇਸ਼ਾਂ 'ਚੋਂ ਸੈਨਿਕ ਭਰਤੀਆਂ ਕਰਦੇ ਸੀ ਔਰ ਦੂਸਰੇ ਦੇਸ਼ਾਂ ਵਿੱਚ ਲੈ ਜਾਂਦੇ ਸੀ, ਉਹਦਾ ਪਰਿਵਾਰ ਹੈ ਸੰਤਾਪ ਭੋਗਦਾ ਸੀ। ਹੁਣ ਉਹ ਛੋਟਾ ਕਿਸਾਨ ਹੈ ਜਿਹਨਾਂ ਆਪਣੀ ਛੋਟੀ ਕਿਸਾਨੀ ਦੇ ਕਾਰਨ ਘਰ ਦਾ ਖਰਚਾ ਨਹੀਂ ਚੱਲ ਰਿਹਾ, ਉਹ ਹੁਣ ਕੀ ਹੈ ਉਹ ਆਪਣੇ ਘਰ ਦੇ ਖਰਚੇ ਚਲਾਉਣ ਲਈ ਉਹ ਹੁਣ ਅੰਗਰੇਜ਼ੀ ਜਿਹੜਾ ਹਕੂਮਤ ਹੈ ਉਹਦੇ ਅੰਦਰ ਸਿਪਾਹੀ ਭਰਤੀ ਹੋ ਜਾਂਦਾ ਹੈ।
ਹੁਣ ਅੰਗਰੇਜ਼ ਲੋਕ ਕੀ ਕਰਦੇ ਸੀਗੇ, ਇੱਕ ਛੋਟੀ ਜਿਹੀ ਤਨਖਾਹ ਦੇ ਦਿੰਦੇ ਸੀਗੇ, ਔਰ ਉਸ ਬੰਦੇ ਨੂੰ ਫਿਰ ਥਾਂ ਥਾਂ ਤੇ ਜਿੱਥੇ ਜਿੱਥੇ ਉਹਨਾਂ ਦਾ ਬਈ ਕੋਈ ਵੀ ਝੰਡਾ ਚੁੱਕਦਾ ਸੀ, ਆਜ਼ਾਦੀ ਦਾ ਬੁਲੰਦ ਕਰਦਾ ਸੀ, ਉੱਥੇ ਉਹਨਾਂ ਲਿਜਾਂਦੇ ਸੀਗੇ, ਉਹਨਾਂ ਦੇ ਖਿਲਾਫ ਉਹ ਆਪਣੇ ਲੋਕਾਂ ਦੇ ਖਿਲਾਫ ਲੜਦੇ ਸੀ ਤੇ ਮਾਰੇ ਜਾਂਦੇ ਸੀਗੇ। ਇਹ ਉਹਨਾਂ ਦਾ ਦੁਖਾਂਤ ਸੀ, ਗਰੀਬ ਹੋਣ ਦੇ ਕਾਰਨ ਉਹਨਾਂ ਨੂੰ ਅੰਗਰੇਜ਼ਾਂ ਦੀ ਜਿਹੜੀ ਫੌਜ ਹੈ ਉਹਦੇ ਵਿੱਚ ਭਰਤੀ ਹੋਣਾ ਪਿਆ, ਫਿਰ ਉਹ ਦੂਸਰੇ ਦੇਸ਼ ਲਿਜਾ ਕੇ ਉੱਥੇ ਮੁਕਾਬਲਿਆਂ 'ਚ ਉਹ ਮਾਰੇ ਗਏ ਬੰਦੇ ਵਿਚਾਰੇ। ਉਹ ਆਪਣੇ ਪਰਿਵਾਰ ਦਾ ਖਰਚਾ ਚਲਾਉਣ ਲਈ ਦੂਸਰੇ ਦੇਸ਼ ਜਾਂਦੇ ਹੈ, ਇੱਥੇ ਪਿੱਛੇ ਉਹਦਾ ਪਰਿਵਾਰ ਉਹ ਸੰਤਾਪ ਬਣਾਉਂਦਾ ਹੈ। ਇਹ ਹੈ ਜੰਗ ਜਾਂ ਅਮਨ ਦੇ ਅੰਦਰ, ਜੰਗ ਜਾਂ ਅਮਨ ਦੇ ਅੰਦਰ। ਹੁਣ ਇਹਦੇ ਕੁਝ ਜਿਹੜੇ ਨਾਵਲ ਨੇ ਉਹ ਸਿੱਖ ਇਤਿਹਾਸ ਨਾਲ ਸੰਬੰਧਿਤ ਨੇ, ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੇ ਨਾਵਲ ਨੇ ਉਹਨਾਂ ਵਿੱਚੋਂ ਹੈ ਸਿੱਖ ਰਾਜ ਕਿਵੇਂ ਗਿਆ, ਸਿੱਖ ਮਿਸਲਾਂ, ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ, ਪੁਰਾਤਨ ਸਰਦਾਰ ਘਰਾਣੇ, ਮਹਾਰਾਣੀ ਜਿੰਦਾ ਸਰਦਾਰ ਦਲੀਪ ਸਿੰਘ। ਦੋ ਨਾਵਲ ਤਾਂ ਮੈਂ ਜਿਹੜੇ ਪਿਛਲੀ ਸਕਰੀਨ ਦੇ ਉੱਤੇ ਉੱਥੇ ਲਿਖ ਦਿੱਤੇ ਸੀਗੇ ਬਈ, ਕਿ ਮਹਾਰਾਣੀ ਜਿੰਦਾ, ਸਰਦਾਰ ਦਲੀਪ ਸਿੰਘ, ਹੋਰ ਜਿਹੜੇ ਨਾਵਲ ਹੈ ਸਿੱਖ ਇਤਿਹਾਸ ਨਾਲ ਸੰਬੰਧਿਤ ਨੇ ਨਾਵਲ ਲਿਖੇ, ਕਿਉਂਕਿ ਇਹ ਢਾਡੀ ਸੀਗਾ ਬਈ, ਵਾਰਾਂ ਗਾਇਆ ਕਰਦਾ ਸੀਗਾ ਤੇ ਸਿੱਖ ਵਿਚਾਰਧਾਰਾ ਨਾਲ ਜੁੜਿਆ ਹੋਇਆ ਬੰਦਾ ਸੀਗਾ, ਤੇ ਇਸਨੇ ਕਾਫੀ ਨਾਵਲ ਸਿੱਖ ਇਤਿਹਾਸ ਤੋਂ ਸੰਬੰਧਿਤ ਵੀ ਲਿਖੇ ਨੇ, ਜਿਨ੍ਹਾਂ ਵਿੱਚੋਂ ਸਿੱਖ ਰਾਜ ਕਿਵੇਂ ਗਿਆ ਇਸ ਬਾਰੇ ਦੱਸਿਆ, ਸਿੱਖ ਮਿਸਲਾਂ ਬਾਰੇ ਨਾਵਲ ਲਿਖਿਆ ਇਹਨੇ, ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਨਾਵਲ ਲਿਖ ਰਿਹਾ ਬਈ, ਰਣਜੀਤ ਸਿੰਘ ਦੀ ਜਿਹੜੀ ਘਰਵਾਲੀ ਸੀਗੀ ਮਹਾਰਾਣੀ ਜਿੰਦਾ, ਉਸਦੇ ਉੱਤੇ ਨਾਵਲ ਲਿਖਿਆ, ਮਹਾਰਾਣੀ ਜਿੰਦਾ ਤੋਂ ਬਾਅਦ ਸਰਦਾਰ ਦਲੀਪ ਸਿੰਘ ਸੀਗਾ, ਉਸ 'ਤੇ ਸੰਬੰਧ ਨਾਵਲ ਲਿਖੇ। ਹੁਣ ਇਹਨਾਂ ਨਾਵਲਾਂ ਨੂੰ ਅਗਰ ਤੁਸੀਂ ਯਾਦ ਕਰਨਾ, ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੇ ਨਾਵਲ ਸੀ ਉਹਦੇ ਨੂੰ ਅਗਰ ਯਾਦ ਕਰਨਾ ਤਾਂ ਦੇਖੋ, ਸਭ ਤੋਂ ਪਹਿਲਾਂ ਕੀ ਹੋਇਆ ਸੀ, ਸਿੱਖ ਮਿਸਲਾਂ ਬਣੀਆਂ ਸੀ ਬਈ, ਕੀ ਬਣੀਆਂ ਸੀ, ਸਿੱਖ ਮਿਸਲਾਂ ਬਣੀਆਂ ਸੀ ਬਈ, ਕਈ ਮਿਸਲਾਂ ਬਣੀਆਂ ਸੀ। ਸ਼ੁਕਰ ਚੱਕੀਆ ਮਿਸਲ ਦਾ ਜਿਹੜਾ ਸੀਗਾ ਪ੍ਰਧਾਨ, ਉਹ ਸੀਗਾ ਮਹਾਰਾਜਾ ਰਣਜੀਤ ਸਿੰਘ, ਪਹਿਲਾਂ ਉਹਦਾ ਪਿਓ ਸੀ ਬਈ ਚੜ੍ਹਤ ਸਿੰਘ, ਉਹਦਾ ਪਿਓ ਸੀ ਮਹਾਂ ਸਿੰਘ, ਐਵੇਂ ਕਰਕੇ ਲੰਬੀ ਸਟੋਰੀ ਚੱਲੀ ਹੋਈ ਹੈ। ਪਹਿਲਾਂ ਸਿੱਖ ਮਿਸਲਾਂ ਬਣੀਆਂ ਸੀ ਜਿਹੜੇ ਪੁਰਾਤਨ ਸਰਦਾਰ ਘਰਾਣੇ ਸੀਗੇ, ਪੁਰਾਤਨ ਸਰਦਾਰ ਘਰਾਣੇ, ਤਾਂ ਇਹਨੇ ਦੋਨਾਂ ਉੱਤੇ ਨਾਵਲ ਲਿਖਤਾ, ਪੁਰਾਤਨ ਸਰਦਾਰ ਘਰਾਣੇ ਤੇ ਸਿੱਖ ਮਿਸਲਾਂ। ਹੁਣ ਕੀ ਚੀਜ਼ ਹੈ, ਸਿੱਖ ਮਿਸਲਾਂ ਤੋਂ ਬਾਅਦ ਕੀ ਹੋਇਆ ਕਿ ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਇਆ। ਕੌਣ ਆਇਆ ਬਈ, ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਇਆ, ਰਣਜੀਤ ਸਿੰਘ ਆਇਆ। ਇਹਦੇ ਮਰਨ ਤੋਂ ਬਾਅਦ ਜਿਹੜਾ ਸਿੱਖਾਂ ਦਾ ਰਾਜ ਸੀ ਉਹ ਚਲਾ ਗਿਆ, ਸਿੱਖਾਂ ਦਾ ਰਾਜ ਚਲਾ ਗਿਆ। ਤੇ ਹੁਣ ਕੀ ਹੋਇਆ, ਸ਼ੇਰ ਏ ਪੰਜਾਬ ਰਣਜੀਤ ਸਿੰਘ, ਉਹ ਰਣਜੀਤ ਸਿੰਘ ਨੇ ਜਿੰਨੇ ਸਾਲ ਰਾਜ ਕਰ ਲਿਆ ਕਰ ਲਿਆ, ਉਸ ਤੋਂ ਬਾਅਦ ਰਾਜ ਚਲਾ ਗਿਆ। ਇਸ ਦੇ ਉੱਤੇ ਵੀ ਉਸਨੇ ਨਾਵਲ ਲਿਖਤਾ, ਜਿਸ ਕਰਤਾ ਸਿੱਖ ਰਾਜ ਕਿਵੇਂ ਗਿਆ। ਫਿਰ ਹੁਣ ਮਹਾਰਾਜਾ ਰਣਜੀਤ ਸਿੰਘ ਵੱਡੀ ਸ਼ਖਸੀਅਤ ਸੀਗਾ, ਤੇ ਇਹਨੇ ਕੀ ਕੀਤਾ, ਇਸਦੀ ਘਰਵਾਲੀ ਦੇ ਉੱਤੇ ਵੀ ਨਾਵਲ ਲਿਖਤਾ ਬਈ, ਘਰਵਾਲੀ ਸੀ ਮਹਾਰਾਣੀ ਜਿੰਦਾ। ਹੁਣ ਮਹਾਰਾਣੀ ਜਿੰਦਾ ਤੋਂ ਬਾਅਦ ਜਿਹੜਾ ਬਣਿਆ ਸੀਗਾ ਦਲੀਪ ਸਿੰਘ ਦਾ ਪੁੱਤਰ, ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਦਲੀਪ ਸਿੰਘ, ਇਹਨੇ ਦਲੀਪ ਸਿੰਘ ਉੱਤੇ ਵੀ ਨਾਵਲ ਲਿਖਤਾ ਬਈ। ਕਹਿਣ ਦਾ ਭਾਵ ਕਿ ਇਹਨੇ ਸਾਰਾ ਜਿਹੜਾ ਸਿੱਖ ਇਤਿਹਾਸ ਸੀਗਾ ਉਹ ਨਾਵਲ ਦੇ ਅੰਦਰ ਰਚਤਾ। ਕਿੱਥੋਂ ਲੱਗਿਆ ਦੇਖੋ, ਇਹ ਲੱਗਿਆ ਸਿੱਖ ਮਿਸਲਾਂ ਤੋਂ, ਪੁਰਾਤਨ ਸਰਦਾਰ ਘਰਾਣਿਆਂ ਤੋਂ, ਫਿਰ ਗੱਲ ਕੀਤੀ ਨੇ ਮਹਾਰਾਜਾ ਰਣਜੀਤ ਸਿੰਘ ਦੀ, ਫਿਰ ਗੱਲ ਕੀਤੀ ਉਹਦੀ ਘਰਵਾਲੀ ਮਹਾਰਾਣੀ ਜਿੰਦਾ ਦੀ, ਫਿਰ ਇਹਨੇ ਗੱਲ ਕੀਤੀ ਉਹਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਦੀ, ਔਰ ਫਿਰ ਦੱਸਿਆ ਵੀ ਆ ਬਈ ਸਿੱਖ ਰਾਜ ਕਿਵੇਂ ਗਿਆ, ਤੇ ਇੱਕ ਇੱਕ ਸਟੋਰੀ ਜੀ ਬਣ ਗਈ। ਔਰ ਇਹ ਸਟੋਰੀ ਬਣਨ ਨਾਲ ਕੀ ਹੋਇਆ ਕਿ ਆਪਾਂ ਨੂੰ ਯਾਦ ਹੋ ਗਏ ਬਈ ਆਹ ਸੋਹਣ ਸਿੰਘ ਸੀਤਲ ਦੇ ਨਾਵਲ ਨੇ। ਹੁਣ ਆਪਾਂ ਗੱਲ ਕਰੀਏ ਬਈ ਕਿ ਸਮੁੱਚੇ ਰੂਪ ਵਿੱਚ ਸੀਤਲ ਹੈ ਉਹ ਯਥਾਰਥਵਾਦੀ ਸ਼ੈਲੀ ਦਾ ਨਾਵਲਕਾਰ ਹੈ, ਭਾਵੇਂ ਉਹਨੇ ਸ਼ੁਰੂਆਤ 'ਚ ਰੋਮਾਂਟਿਕ ਤੇ ਯਥਾਰਥਵਾਦੀ ਸ਼ੈਲੀ ਦੇ ਨਾਵਲ ਲਿਖੇ, ਪਰੰਤੂ ਬਾਅਦ 'ਚ ਉਹ ਹੈ ਪੂਰਨ ਤੌਰ ਤੇ ਯਥਾਰਥਵਾਦੀ ਨਾਵਲਕਾਰ ਬਣ ਗਿਆ। ਇਹ ਨਾਨਕ ਸਿੰਘ ਦਾ ਉੱਤਰਾਧਿਕਾਰੀ ਹੈ, ਪਰ ਨਾਨਕ ਸਿੰਘ ਕੀ ਸੀ, ਆਦਰਸ਼ਵਾਦੀ ਭਾਵੁਕਤਾ ਨਾਲ ਸੰਬੰਧਿਤ ਸੀਗਾ,
परंतु ये जेड़ा बंदा है नानक सिंह का उत्तराधिकारी है गया, परंतु आदर्शवादी भावुकता तो मुक्त है। अगर सच्चे अर्थां विच नानक सिंह का उत्तराधिकारी कोई बनता है तो जसवंत कंवल बनता है, उनकी गल आप बाद च करांगे। परंतु ये अगर गल करिए नानक सिंह तो बाद जेड़ा बंदा आया सी सोहन सिंह सीतल भैया, परंतु फर्क की है, आदर्शवादी भावुकता तो यह मुक्त है क्योंकि यह यथार्थवादी नावलकार है और नानक सिंह है जेड़ा वो आदर्शवादी नावलकार है, व्यक्तिवादी आदर्शवादी नावलकार। एने स्त्री की संकटग्रस्त स्थिति की पेशकारी भी की है, एने लघु नावल भी लिखे, जेड़े लघु नावल है जीवे की लो मुल दा लाश बदला, लघु नावल अलग तो याद करने की लोड़ नहीं है, तुहानू नावल जेड़े मैं लिखाए हैं उनके विच आया सी बदला मुल दा मास दीवे दी लो, कोई दिक्कत वाली गल नहीं। हुण आपां गल करिए जो पॉपुलर नावल है जिवें काले परछावें, क्योंकि काले परछावें लई भी इहनू की मिले, भाषा विभाग वालों पुरस्कार मिले भी काले परछावें लई। काला काले परछावें भाषा विभाग वालों सम्मानित, भाषा विभाग वालों सम्मानित है काले परछावें। इस विच की है कि मलेशिया च हिंदुस्तानियां ते दूसरे लोगों दियां समाजिक अते आचरण नाल संबंध समस्यावां दी पेशकारी कीती है, मलेशिया दे अंदर जो लोग है दुख भोग रहे हैं उनकी पेशकारी पई काले परछावें। हिंदुस्तान छड़ के बेचारा जिहड़े मलेशिया गए सोचा भैया उत्थे जाके पता नहीं की हो जाएगा, पर उत्थे भी जिहड़े परछावें सी चिट्टे नहीं होए काले रह गए। काले परछावें मलेशिया च हिंदुस्तानी ते दूसरे लोगों दिया समाजिक ते आचरण नाल संबंधित जिहड़ी समस्या है वो भाई पेशकारी काले परछावें दे अंदर इसने कीती है। एक होर इहदा पॉपुलर नावल है इचोगिल नहर तक, इचोगिल नहर तक नाम तो ही देखो आप पता लग जाएगा नावल का विषय वस्तु की है। इचोगिल नहर तक 1965 के अंदर भारत ते पाकिस्तान का युद्ध होया उनके नाल संबंधित है, और भारत की फौज है जिहड़ी ਉਹ ਇਚੋਗਿਲ ਨਹਿਰ ਤੱਕ ਪਹੁੰਚ ਗਈ ਸੀ ਭਾਈ, ਇਚੋਗਿਲ ਨਹਿਰ ਤੱਕ। ਆਲੋ ਜੀ ਇਚੋਗਿਲ ਨਹਿਰ ਤੱਕ ਭਾਰਤ ਦੀ ਜਿਹੜੀ ਫੌਜ ਸੀਗੀ 1965 ਦੇ ਭਾਰਤ ਪਾਕਿਸਤਾਨ ਯੁੱਧ ਨਾਲ ਸੰਬੰਧਿਤ ਹੈ, ਔਰ ਭਾਰਤ ਦੀ ਫੌਜ ਇਸ ਨਹਿਰ ਤੱਕ ਪਹੁੰਚ ਗਈ ਸੀਗੀ। ਇਸ ਚੀਜ਼ ਦਾ ਜਿਹੜਾ ਵਰਣਨ ਹੈ ਉਹ ਕੀਤਾ ਗਿਆ ਹੈ ਇਚੋਗਿਲ ਨਹਿਰ ਦੇ ਅੰਦਰ, ਠੀਕ ਹੈ ਜੀ। और तूतों वाले खूह के अंदर मैं तुहानूं पहला दसता अणवंडे पंजाब की कहानी है, अणवंडे पंजाब की कहानी है, बाद जिहड़ा वंड होया उनदे विच जिहड़ा लोगों ने दुखांत भोगया उनकी कहानी है। की कहिंदे है कि इस दे अंदर तूतों वाला खूह, तूतों वाला खूह अणवंडे पंजाब दे समाजिक पछोकड़ तो शुरू होंदी है, फिर गदरी बाबे कांग्रेसी अकाली लहर ਦਾ ਜਿਹੜਾ ਹੈ ਮੁਸਲਿਮ ਲੀਗ ਹਿੰਦੂ ਮਹਾਂਸਭਾ ਜਿਹੜੀ ਫਿਰਕੂ ਜਮਾਤਾਂ ਆਈਆਂ, ਫਿਰ ਉਹਦੇ ਫਿਰਕੂ ਸਿੱਟੇ ਨਿਕਲੇ ਪਈਆ, ਫਿਰ ਦੇਸ਼ ਵੰਡਿਆ ਗਿਆ ਔਰ ਦੇਸ਼ ਵੰਡ ਦੇ ਅੰਦਰ ਬਹੁਤ ਲੋਕਾਂ ਦਾ ਘਾਣ ਹੋਇਆ, ਉਹਦਾ ਸਾਰਾ ਵਰਣਨ ਹੈ ਜੋ ਉਹ ਤੂਤਾਂ ਵਾਲੇ ਖੂਹ ਦੇ ਅੰਦਰ ਹੈ। ਹੁਣ ਇੱਕ ਜਵਾਲਾਮੁਖੀ ਅਤੇ ਆਲਣਾ ਜਿਹੜਾ ਹੈ ਇਹਦਾ ਨਾਵਲ ਹੈ, ਯਥਾਰਥਵਾਦੀ ਜੀਵਨ ਅਤੇ ਮਨੋਵਿਗਿਆਨਿਕ ਤੱਤ ਦੀ ਬਹੁਤ ਸੋਹਣੇ ਤਰੀਕੇ ਨਾਲ ਪੇਸ਼ਕਾਰੀ ਕੀਤੀ ਹੈ। ਦੇਸ਼ ਵੰਡ ਔਰ ਦੇਸ਼ ਵੰਡ ਤੋਂ ਪਿੱਛੋਂ ਸੁਤੰਤਰ ਭਾਰਤ ਦੇ ਵਿਸ਼ੇਸ਼ ਸਮਾਚਾਰਾਂ ਦਾ ਵਰਣਨ ਕੀਤਾ ਵੀ ਭਾਰਤ ਆਜ਼ਾਦ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਇਹ ਉਹਦੇ 'ਚ ਪੇਂਡੂ ਸਮਾਜ ਦੇ ਅਰਥਚਾਰੇ ਸਮਾਜਿਕ ਅਤੇ ਸੱਭਿਆਚਾਰਕ ਵਾਤਾਵਰਨ ਨੂੰ ਯਥਾਰਥਵਾਦੀ ਢੰਗ ਨਾਲ ਪੇਸ਼ ਕੀਤਾ ਹੈ ਜਵਾਲਾਮੁਖੀ ਦੇ ਅੰਦਰ। ਜਵਾਲਾਮੁਖੀ ਫੁੱਟ ਗਈ ਬਈ, ਨਵਾਂ ਸਿਸਟਮ ਚਾਲੂ ਹੋ ਗਿਆ, ਦੇਸ਼ ਆਜ਼ਾਦ ਹੋ ਗਿਆ, ਭਾਰਤ ਆਜ਼ਾਦ ਹੋ ਗਿਆ, ਉਹਦੇ ਵਿਸ਼ੇਸ਼ ਸਮਾਚਾਰ ਪੇਂਡੂ ਸਮਾਜ ਦੇ ਅਰਥਚਾਰੇ ਸਮਾਜਿਕ ਅਤੇ ਸੱਭਿਆਚਾਰ ਦਾ ਵਰਣਨ ਉਸ ਵਿੱਚ ਕੀਤਾ ਗਿਆ। ਇਹ ਇਹਦੇ ਪੋਪੂਲਰ ਪੋਪੂਲਰ ਜੇ ਨਾਵਲ ਸੀ, ਜਿਹੜੇ ਜਿਹੜੇ ਸਨਮਾਨਿਤ ਹੋਏ ਉਹਨਾਂ ਸਾਰਿਆਂ ਦੀ ਮੈਂ ਕਹਾਣੀ ਤੁਹਾਨੂੰ ਦੱਸਦੀ ਹੈ। ਜਸਵਿੰਦਰ ਸਿੰਘ ਅਤੇ ਮਾਨ ਸਿੰਘ ਢੀਂਡਸਾ ਕੀ ਕਹਿੰਦਾ, ਜਸਵਿੰਦਰ ਸਿੰਘ ਅਤੇ ਮਾਨ ਸਿੰਘ ਢੀਂਡਸਾ ਕਹਿੰਦਾ ਹੈ ਕਿ ਆਹ ਤੀਜੇ ਦੌਰ ਦਾ ਪਹਿਲਾ ਪੰਜਾਬੀ ਨਾਵਲਕਾਰ ਹੈ, ਪਰ ਵੈਸੇ ਦੇਖਿਆ ਜਾਵੇ ਦੂਜੇ ਦੌਰ ਦਾ ਨਾਵਲਕਾਰ ਹੈ, ਦੂਜੇ ਦੌਰ ਦਾ ਨਾਵਲਕਾਰ ਹੈ, ਪਰੰਤੂ ਜਸਵਿੰਦਰ ਸਿੰਘ ਅਤੇ ਮਾਨ ਸਿੰਘ ਢੀਂਡਸਾ ਦਾ ਵਿਚਾਰ ਹੈ ਕਿ ਇਹ ਤੀਜੇ ਦੌਰ ਦਾ ਪਹਿਲਾ ਪੰਜਾਬੀ ਨਾਵਲਕਾਰ ਹੈ। ਔਰ ਸੋਹਣ ਸਿੰਘ ਦੀ ਦ੍ਰਿਸ਼ਟੀ ਹੈ ਜਿਹੜੀ ਉਹ ਆਲੋਚਨਾਤਮਕ ਯਥਾਰਥਵਾਦੀ ਹੈ। ਇਹ ਕੌਣ ਕਹਿ ਰਿਹਾ,
ਇਹ ਕਹਿ ਰਿਹਾ ਜਸਵਿੰਦਰ ਸਿੰਘ ਮਾਨ ਸਿੰਘ ਢੀਂਡਸਾ ਜਿਨੇ ਆਧੁਨਿਕ ਪੰਜਾਬੀ ਸਾਹਿਤ ਦਾ ਇਤਿਹਾਸ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਤੀਜਾ ਭਾਗ ਹੈ ਜਿਹੜਾ ਉਹ ਲਿਖਿਆ ਉਸ ਕਿਤਾਬ ਦੇ ਅੰਦਰ ਆ ਗੱਲ ਲਿਖੀ ਹੈ। ਜਸਵਿੰਦਰ ਸਿੰਘ ਮਾਨ ਸਿੰਘ ਢੀਂਡਸਾ ਇਹ ਕਹਿੰਦਾ ਹੈ ਕਿ ਇਹ ਤੀਜੇ ਦੌਰ ਦਾ ਪਹਿਲਾ ਪੰਜਾਬੀ ਨਾਵਲਕਾਰ ਹੈ ਔਰ ਇਹਦੀ ਦ੍ਰਿਸ਼ਟੀ ਹੈ ਜਿਹੜੀ ਆਲੋਚਨਾਤਮਕ ਯਥਾਰਥਵਾਦੀ ਹੈ। ਇਹ ਗੱਲ ਕਹਿੰਦਾ ਜਸਵਿੰਦਰ ਸਿੰਘ ਮਾਨ ਸਿੰਘ ਢੀਂਡਸਾ, ਬਾਕੀ ਕੋਈ ਨਹੀਂ ਕਹਿੰਦਾ। ਕਿਹੜਾ ਬੰਦਾ ਕੀ ਗੱਲ ਕਹਿੰਦਾ ਆਹ ਧਿਆਨ ਰੱਖਣਾ ਹੈ ਔਰ ਉਹਦੇ ਬਾਰੇ ਆਮ ਧਾਰਨਾ ਕੀ ਹੈ ਇਹ ਧਿਆਨ ਰੱਖਣਾ। ਆਮ ਧਾਰਨਾ ਉਹ ਯਥਾਰਥਵਾਦੀ ਨਾਵਲਕਾਰ ਹੈ, ਆਮ ਧਾਰਨਾ। ਜਸਵਿੰਦਰ ਸਿੰਘ ਮਾਨ ਸਿੰਘ ਢੀਂਡਸਾ ਕਹਿੰਦੇ ਆਲੋਚਨਾਤਮਕ ਯਥਾਰਥਵਾਦੀ ਹੈ। ਹੁਣ ਇੱਕ ਗੱਲ, ਆਲੋਚਨਾਤਮਕ ਯਥਾਰਥਵਾਦ ਕੀ ਹੁੰਦਾ? ਆਲੋਚਨਾਤਮਕ ਯਥਾਰਥਵਾਦ ਅਸੀਂ ਯਥਾਰਥਵਾਦ ਦੀ ਪੇਸ਼ਕਾਰੀ ਕਰਨਾ ਪਰੰਤੂ ਕੁਛ ਸੁਝਾਅ ਦੇ ਦੇਣੇ, ਕੁਝ ਉਹਦੀ ਆਲੋਚਨਾਤਮਕ ਪ੍ਰਸਤੁਤੀ ਕਰ ਦੇਣੀ, ਕੁਛ ਸੁਝਾਅ ਦੇ ਦੇਣੇ, ਉਹ ਬਣ ਜਾਂਦਾ ਹੈ ਆਲੋਚਨਾਤਮਕ ਯਥਾਰਥਵਾਦ। ਸੀਤਲ ਦਾ ਹੈ ਜਿਹੜਾ ਸੰਬੋਧਨ ਮੁਕਤ ਗਲਪ ਸ਼ੈਲੀ ਹੈ ਬਈ, ਯਥਾਰਥਵਾਦੀ ਹੈ, ਜੀਵਨ ਮਈ ਕਥਾਨਕ ਹੈ ਔਰ ਪਾਤਰਾਂ ਦਾ ਸੱਭਿਆਚਾਰਕ ਪਿਛੋਕੜ ਵਾਲੀ ਬੋਲੀ ਹੈ, ਉਹਦੀ ਮਾਝੇ ਦੀ ਉਹਦੀ ਬੋਲੀ ਹੈ। ਇਹ ਸੀਗਾ ਸੋਹਣ ਸਿੰਘ ਸੀਤਲ।